ਸ਼ਾਦੀ ਫਲ ਅਨੋਖਾ ਏ, ਜਿਹੜਾ ਖਾਂਦਾ ਰੋਂਦਾ ਚੋਖਾ ਏ, ਤੇ ਜਿਹਨੂੰ ਨਾ ਲੱਭੇ ਕੁਰਲਾਉਂਦਾ ਏ, ਤੇ ਜਿਹਨੂੰ ਲੱਭ ਜਾਵੇ ਪਛਤਾਉਂਦਾ ਏ। ਇਹਦਾ ਜ਼ਾਇਕਾ ਅਜੇ ਵੀ ਡਿੱਠਾ ਏ, ਹਰ ਚੀਜ਼ ਨਾਲੋਂ ਜੋ ਮਿੱਠਾ ਏ। ਦਰਅਸਲ ਇਹ ਬੇਸਵਾਦਾ ਏ, ਉਹ ਕਹਿੰਦਾ ਏ ਜਿਸ ਖਾਧਾ ਏ। ਕੋਈ ਸਵਾਦ ਦੀ ਬੁਰਕੀ ਵਿਰਲੀ ਏ, ਇਹ ਸੱਪ ਦੇ ਮੂੰਹ 'ਚ ਕਿਰਲੀ ਏ। ਖਾਵੇ ਤੇ ਹੁੰਦਾ ਕੋੜਾ ਏ, ਛੱਡੇ ਤੇ ਕੈਂਸਰ ਫੋੜਾ ਏ। ਇਹਨੂੰ ਪਹਿਚਾਨਦਾ ਕੋਈ ਕੋਈ ਏ, ਤੇ ਜਿਹੜੀ ਪਹਿਲਾਂ ਹੀ ਹੋਵੇ ਚੋਈ ਏ, ਉਹ ਨਾਲ ਭਾੜੇ ਦਿੰਦੀ ਧਾਰ ਵੀ ਨਹੀਂ, ਝੂਠ ਕਹਿੰਦਾ ਸ਼ਾਹ ਗੁਰਦਾਰ ਵੀ ਨਹੀਂ। ਅੱਜ ਕੱਲ੍ਹ ਔਰਤਾਂ ਇਹ ਗੱਲ ਚਾਹੁੰਦੀਆਂ ਨੇ ਕਿ ਵਿਹੜੇ ਵੜਦਿਆਂ ਵੱਖਰੀ ਚੁੱਲ ਹੋਵੇ, ਸੱਸ ਸਹੁਰੇ ਦੀ ਕਰਨੀ ਨਾ ਪੈ ਸੇਵਾ, ਇੰਨੀ ਖਸਮ ਵੱਲੋਂ ਸਾਨੂੰ ਖੋਲੋ। ਇਹ ਇਸਤਰੀ ਬੰਦੇ ਦੇ ਵੱਟ ਕੱਢਦੀ, ਕਿਸੇ ਦਿਲ ਅੰਦਰ ਮਤੇ ਭੁੱਲ ਹੋਵੇ, ਉਹ ਕਈਆਂ ਹਜ਼ਾਰਾਂ ਜੋ ਇੱਕ ਹੁੰਦੀ ਜੇ ਸੌਰਵ ਦਾ ਕੋਈ ਨਾ ਮੁੱਲ ਹੋਵੇ। ਸੱਚੀ ਗੱਲ ਯਾਰ, ਵਿਆਹ ਤੋਂ ਬਾਅਦ ਦਿਨ ਐਸ਼ ਵਾਲੇ ਸਾਰੇ ਬੀਤ ਜਾਂਦੇ, ਪਹਿਲਾਂ ਵਿਆਹ ਤੋਂ ਉੱਡਣੇ ਸੱਪ ਜਾਪਣ, ਪਿੱਛੋਂ ਹੋਰ ਸਾਰੇ ਠੰਡੇ ਸੀਤ ਜਾਂਦੇ। ਰੋਣੇ ਘਰ ਦੇ ਹੀ ਫਿਰ ਮੁੱਕਦੇ ਨਹੀਂ, ਭੁੱਲ ਉਸ ਵੇਲੇ ਸਾਰੇ ਗੀਤ ਜਾਂਦੇ, ਘਰ ਬਹਿ ਕੇ ਨਵੀਂ ਕਿਤਾਬ ਪੜ੍ਹਦੇ, ਨਾ ਸਕੂਲ ਜਾਂਦੇ ਨਾ ਮਸੀਤ ਜਾਂਦੇ। ਲੋਕਾਂ ਵਾਂਗ ਕਰਵਾਇਆ ਸੀ ਵਿਆਹ ਮੈਂ ਵੀ, ਐਸੀ ਮੇਰੇ ਕੋਲੋਂ ਡਾਢੀ ਭੁੱਲ ਹੋ ਗਈ। ਦੂਜੇ ਸਾਲ ਵਿਆਹ ਤੋਂ ਬਾਅਦ ਮੇਰੀ ਸ਼ਮਾ ਸਿਹਤ ਵਾਲੀ ਸਾਰੀ ਗੁੱਲ ਹੋ ਗਈ, ਲੱਤਾਂ ਟੁਰਨ ਤੋਂ ਬੇਜਵਾਬ ਗਈਆਂ, ਤਾਕਤ ਖਤਮ, ਵਜੂਦ ਦੀ ਕੁੱਲ ਹੋ ਗਈ। ਮੈਨੂੰ ਵੇਖ ਕੇ ਲੋਕ ਇਹ ਆਖਦੇ ਸੀ ਇਹਦੀ ਉਂਝ ਹੀ ਫਟਕੜੀ ਫੁੱਲ ਹੋ ਗਈ।